ਲੋ ਬਈ ਇਹ ਆਪਣੇ ਪਸ਼ੂ ਨੇ ਬਾਹਰ ਕੱਢਤੇ ਸਿਆਲ 'ਚ ਤੇ ਦੁੱਧ ਹੀ ਆਪਾਂ ਨੂੰ ਪੈਸੇ ਦੇ ਗਿਆ ਅੱਜ। ਬਈ ਯਾਰ ਬਚਦਾ ਹੈ ਪਸ਼ੂਆਂ 'ਚ ਜੇ ਆਪਾਂ ਮੈਨੇਜਮੈਂਟ ਸਹੀ ਹੈ ਨਾ ਤਾਂ ਫਿਰ ਬੱਚਤ ਵੀ ਹੈਗੀ ਹੈ। ਇਹ ਆਪਣੀ ਦੂਜੀ ਮੱਝ ਦਾ ਕੱਟਾ ਖੜਿਆ ਆ ਰਹੀ ਆਪਣੀ ਮੱਝ। ਇਹ ਸਾਈਡ ਕੱਟੀ ਆ ਗਈ ਆਪਣੀ ਛੋਟੀ, ਇਹ ਹੈਗੀ ਵੀਰੇ 6-7 ਮੰਥ ਦੀ। ਇਹ ਆਪਣਾ ਅੰਦਰ ਦਾ ਗਿਆ ਬਈ, ਹਲੇ ਛੋਟਾ ਪ੍ਰੋਜੈਕਟ ਹੈ ਆਪਣੇ ਕੋਲ। ਇੱਥੇ ਆਪਣਾ ਰਾਸ਼ਨ ਆ ਗਿਆ ਪਸ਼ੂਆਂ ਦਾ। ਬਈ ਯਾਰ ਹੈ ਯਾਰ